हाँ जी, 8th क्लास। गुड मॉर्निंग टू ऑल ऑफ यू। आज ताडा 9th चैप्टर आ पंजाब कविता, जिहड़ी धनी राम चात्रिक द्वारा लिखी गई आ। इहदे विच धनी राम चात्रिक ने जिहड़ी पंजाब दी सिफत कीती आ कि किवें जिहड़ा पंजाब आ बाकी देशां नालों महत्वपूर्ण आ, उहदियां किन्नियां विशेषतावां आ। पंजाब करां की सिफत तेरी, शाना दे सब समान तेरे, जल पौन तेरा हरिओल तेरी, दरिया पर्वत मैदान तेरे। तेरी ते तेरा मतलब इत्थे तेरी जां तेरे तेरे लिए वरत्या गया है। हरिओल दा मतलब आ हरियावल, हरियाली। कहिंदे पंजाब, धनी राम चात्री कहिंदा है कि पंजाब तेरी सिफत मैं जिहड़ी किवें करां, तेरियां विशेषतावां दा जिहड़ा कोई अंत नहीं आ। साना शाना दे सब समान तेरे, ते तेरे सारियां चीजां जिहड़ियां वा शाना दे समान वा, जिन्हां दी महिमा करनी उत्तम बनदी आ। जल पौन तेरी हरिओल तेरी, जल वाजू पौन हरियावल, दरिया पर्वत ते मैदान तेरी सुंदरता नूं होर वधाउंदे हन। भारत दे सिर ते छतर तेरा, तेरे सिर छतर हिमाला दा। इस विच की कहा कि उहने तू एक राजा हां ते तेरे सिर ते हिमाला दा जिहड़ा छतर आ उह घूमदा पिया है, उह लहरा लिया है। मोढ़े ते चादर बर्फां दी, सीने विच सेक ज्वाला दा। ज्वाला मतलब तपश, बहुत ज्यादा सेक होवे उसनूं कहा जांदा है ज्वाला। इहदे विच की कहा गया, धनी राम चात्रिक ने कहा कि तेरे मोढ़े ते बर्फां दी चादर छाई हुई आ, तेरियां ठंडियां ठंडियां हवावां जिहड़ियां वा चारे पासे होंदियां हन, पर फिर भी तू अपने सीने विच तपश जिहड़ी आ, सेक जिहड़ा उह लुको के रखिया होया है। खब्बे हथ बरशी जमुना दी, सज्जे हथ खड़ग अटकदा है, पछवाड़े बंद चट्टाना दा, कोई वैरी तोड़ ना सकदा है। इन्हां लाइनां विच धनी राम चात्रिक ने पंजाब दी भूगोलिक रूप रेखा दा वर्णन कीता है कि अजिहे हथियारबंद योधे दे रूप विच पेश कीता है कि जिहदे खब्बे हथ विच जिहड़ी जमुना बरशी दे समान है, ते सज्जे हथ विच अटक जिहड़ा जिसनूं दरिया तलवार दे समान समझिया गया है। पिछवाड़े बंद चट्टाना दा, ते जिहड़ा पिछवाड़ा वा उह बंद चट्टाना दी ढाल नाल ढकिया होया है। अरशी बरकत रूह वांग उत्तर चांदी दी ढेर लगांदी है, चांदी ढल के विछदी है ते सोना बनदी जांदी है। अरशी मतलब आसमानी, आसमान जां अंबर नूं कहा गया अरशी। अरशी इहदे विच की धनी राम चात्रिक ने कहा कि तेरे जिहड़े आसमाना ते जिहड़ी बर्फ आ उह चांदी दे ढेरां वांग विछी होई आ, चांदी छल के विछदी है ते सोना बनदी जांदी है, ते उह चांदी बन के मैदानां दे विच हौली हौली डिगदी रहिंदी है ते फसलां दे रूप विच धरती ते सोना उगाउंदी है। तू अंदरों बाहरों निग्घा है, ना गर्मी है ना पाला है। पाला मतलब सर्दी, जदों बहुत ज्यादा सर्दी होवे तां उसनूं पाला ठंड कहा जांदा है। इन्हां लाइनां विच पंजाब दी पौन पाणी दी महत्ता नूं पेश कीता है कि पंजाब दा पौन पाणी बहुत ही मोहित है, दिल नूं खिंच लैण वाला है। ना कि पंजाब विच ना तां बहुत ज्यादा गर्मी पैंदी है ते ना ही बहुत ज्यादा सर्दी पैंदी है। ना बाहर कोई दिखलावा है, ना अंदर काला काला है। दिखलावा मतलब दिखावा करना। इहदे विच की कहा धनी राम चात्रिक ने कहा है कि तेरा जिहड़ी जिहड़ी भी तेरी सुंदरता है वो कोई दिखावा नहीं है, वो सुंदरता तेरी असली अपनी सुंदरता है। ना अंदर काला काला है, भाव उहदे विच कोई भी फल वाल फरेब जिहड़ा वा वो नहीं है। जोबन विच झलक जलाली है, नैणा विच मटक निराली है। इन्हां लाइनां विच उन्होंने पंजाब दे गभरू ते मुटियारां दी सिफत कीती आ कि गभरूआं दे चेहरिआं ते जलाली वांग चमक जिहड़ी झलक आ उह दिसदी आ, ते गभरूआं दे नैणां विच जिहड़ी आ मस्ती छाई हुई आ। हिक्कां विच हिम्मत आली है, चेहरे ते गिट गिट लाली है। इन्हां लाइनां विच की कहा है कि उन्हां दे हिक्कां विच जिहड़ी हिम्मत है अते उन्हां दे चेहरे ते गिट गिट लाली, भाव सुंदरता जिहड़ी आ उह साफ झलकदी आ। क्या चूड़े बीड़े फबदे ने, जोबन मोती मोतियां मुटियारां दे। इन्हां लाइनां विच की कहा, चूड़े बीड़े, बीड़े मतलब हुंदा है कपड़े दे जिहड़े ताजां धागे दे बणे हुए जिहड़े बटन आ, उहनां नूं बीड़े कहा जांदा है।
ਕੀ ਕਿਹਾ ਹੈ ਕਿ ਜਿਹੜੀ ਮੁਟਿਆਰਾਂ ਦੇ ਚੂੜੇ, ਜਿਹੜੀਆਂ ਨਵੀਆਂ ਵਿਆਹੀਆਂ ਮੁਟਿਆਰਾਂ ਜਦੋਂ ਚੂੜੇ ਪਾਉਂਦੀਆਂ, ਹਾਰ ਸ਼ਿੰਗਾਰ ਕਰਦੀਆਂ ਤਾਂ ਉਹ ਬਹੁਤ ਸੋਹਣੀਆਂ ਲੱਗਦੀਆਂ ਹਨ। ਜਦ ਪਾਨ ਮਦਾਨੀ ਝਾਟੀ ਵਿੱਚ, ਤਦ ਸ਼ੋਰ ਉੱਠਦੇ ਕਮਕਾਰਾਂ ਦੇ, ਕੋਈ ਤੁਰਦੀ ਹੈ, ਕੋਈ ਕੱਤਦੀ ਹੈ, ਕੋਈ ਪੀਂਦੀ ਹੈ, ਕੋਈ ਛੱਡਦੀ ਹੈ। ਇਹਨਾਂ ਲਾਈਨਾਂ ਵਿੱਚ ਕੀ ਕਿਹਾ ਹੈ, ਕਵੀ ਕਹਿੰਦਾ ਹੈ ਕਿ ਜਦੋਂ ਮੁਟਿਆਰਾਂ ਚਾਟੀ ਵਿੱਚ ਮਦਾਨੀ ਪਾਉਂਦੀਆਂ ਹਨ ਤਾਂ ਇੱਕ ਅਜੀਬ ਜਿਹਾ ਸ਼ੋਰ ਜਿਹੜਾ ਵਾ ਉਹ ਪੈਦਾ ਹੁੰਦਾ ਹੈ। ਕੋਈ ਤੁੰਬਦੀ ਹੈ, ਭਾਵ ਤੁੰਬਣਾ ਕੀ ਰੂਹ ਨੂੰ ਕੱਤਣਾ ਜਾਂ ਰੂਹ ਤੁੰਬਣਾ, ਉਸਨੂੰ ਕਿਹਾ ਜਾਂਦਾ ਹੈ ਤੁੰਬਦੀ। ਕਹਿੰਦੇ ਕੋਈ ਮੁਟਿਆਰ ਤੁੰਬ ਰਹੀ ਹੈ, ਕੋਈ ਕੱਤ ਰਹੀ ਹੈ, ਕੋਈ ਪੀ ਰਹੀ ਹੈ ਤੇ ਕੋਈ ਛੱਡਦੀ, ਮਤਲਬ ਅਨਾਜ ਛੱਡਦੀ ਪਈ ਹੈ, ਅਨਾਜ ਕੱਢ ਰਹੀ ਹੈ ਜਾਂ ਕੁੱਟ ਰਹੀ ਹੈ। ਕੋਈ ਸਿਉਂਦੀ ਹੈ, ਕੋਈ ਪਰੋਂਦੀ ਹੈ, ਕੋਈ ਵੇਲਾਂ ਬੂਟੇ ਕੱਢਦੀ ਹੈ। ਭਾਵੇਂ ਮੁਟਿਆਰਾਂ ਉਹਨਾਂ ਵਿੱਚ ਆਪਸ ਵਿੱਚ ਜਦੋਂ ਇਕੱਠੀਆਂ ਬੈਠਦੀਆਂ ਤੇ ਗੱਲਾਂ ਕਰਦੀਆਂ ਹੋਈਆਂ ਤੇ ਉਹਨਾਂ ਵਿੱਚ ਕੋਈ ਮੁਟਿਆਰ ਕੋਈ ਚੀਜ਼ ਸਿਉ ਰਹੀ ਹੈ, ਕੋਈ ਪਿਓ ਪਰੋ ਰਹੀ ਹੈ ਤੇ ਕੋਈ ਫੁੱਲ ਬੂਟੇ ਕੱਢ ਰਹੀ ਆ। ਪਿੱਪਲਾਂ ਦੀ ਛਾਵੇਂ ਪੀਂਘਾਂ ਨੂੰ ਕੁੱਦ ਕੁੱਦ ਕੇ ਮਸਤੀ ਚੜ੍ਹਦੀ ਹੈ, ਟੁੰਬਦਾ ਹੈ ਜੋਸ਼ ਜਵਾਨੀ ਨੂੰ, ਇੱਕ ਛੱਡਦੀ ਹੈ ਇੱਕ ਫੜਦੀ ਹੈ। ਇਹਨਾਂ ਲਾਈਨਾਂ ਵਿੱਚ ਕੀ ਕਿਹਾ ਕਵੀ ਨੇ ਕਿ ਜਿਹੜੀਆਂ ਮੁਟਿਆਰਾਂ ਵਾ ਉਹ ਪਿੱਪਲਾਂ ਦੇ ਪੀਂਘਾਂ ਪਾ ਕੇ ਤੇ ਆਪਣੀ ਮਸਤੀ ਨਾਲ ਉਹਨਾਂ ਨੂੰ ਇੱਕ ਦੂਸਰੇ ਦੀ ਜਵਾਨੀ ਦੇ ਜੋਸ਼ ਨਾਲ, ਇੱਕ ਜਿਹੜੀ ਮੁਟਿਆਰ ਆ ਜਦੋਂ ਉਹ ਪੀਂਘ ਝੂਟ ਝੂਟ ਕੇ ਥੱਕ ਜਾਂਦੀ ਹੈ ਤੇ ਉਸਦੀ ਜਗ੍ਹਾ ਦੂਜੀ ਮੁਟਿਆਰ ਉਸ ਪੀਂਘ ਨੂੰ ਫੜ ਲੈਂਦੀ ਹੈ। ਜਦ ਰਾਤ ਚਾਨਣੀ ਖਿੜਦੀ ਹੈ, ਕੋਈ ਰਾਗ ਇਲਾਹੀ ਛਿੜਦਾ ਹੈ, ਗਿੱਧੇ ਨੂੰ ਲੋੜਾ ਆਉਂਦਾ ਹੈ, ਜੋਬਨ ਤੇ ਬਿੜਾ ਭਿੜਦਾ ਹੈ। ਇਹਨਾਂ ਲਾਈਨਾਂ ਵਿੱਚ ਕਵੀ ਨੇ ਕੀ ਕਿਹਾ ਹੈ ਕਿ ਜਦ ਰਾਤ ਚਾਨਣੀ ਰਾਤ ਖਿੜਦੀ ਆ ਤੇ ਕੋਈ ਇਲਾਹੀ ਮਤਲਬ ਰੱਬੀ, ਕੋਈ ਰਾਗ ਜਿਹੜਾ ਰੱਬੀ ਰਾਗ ਜਿਹੜਾ ਵਾ ਉਹ ਛਿੜ ਜਾਂਦਾ ਹੈ ਤੇ ਜਿਹੜੀਆਂ ਮੁਟਿਆਰਾਂ ਵਾ ਉਹ ਜੋਬਨ ਤੇ ਵਿਛੋੜੇ ਦੇ ਭਾਵਾਂ ਨਾਲ ਸੰਬੰਧਿਤ ਬੋਲੀਆਂ ਪਾਉਂਦੀਆਂ ਹਨ। ਵੰਜਲੀ ਵਹਿਣਾ ਵਿੱਚ ਰੁੜਦੀ ਹੈ, ਜਦ ਤੂੰਬਾ ਸਿਰ ਟੁਣਿਆਉਂਦਾ ਹੈ। ਇਹਨਾਂ ਲਾਈਨਾਂ ਵਿੱਚ ਕਵੀ ਨੇ ਕੀ ਕਿਹਾ ਕਿ ਜਿਹੜਾ ਗੱਭਰੂ ਆ ਉਹ ਆਪਣੀਆਂ ਸੋਚਾਂ ਅਤੇ ਜਦ ਤੂੰਬਾਂ ਤੇ ਵੰਜਲੀ ਦੀ ਤੁਣਕਾਰ ਪੈਦਾ ਹੁੰਦੀ ਹੈ ਤੇ ਉਹ ਮਸਤੀ ਵਿੱਚ ਗਾਉਂਦਾ ਹੈ, ਮਿਰਜਾ ਪਿਆ ਕੂਕ ਛੱਡਦਾ ਹੈ ਤੇ ਵਾਰਿਸ ਹੀਰ ਸੁਣਾਉਂਦਾ ਹੈ। ਕੋਈ ਮਿਰਜੇ ਦੀ ਸਾਧ ਸੁਣਾ ਰਿਹਾ ਤੇ ਕੋਈ ਵਾਰਿਸ ਦੀ ਹੀਰ ਜਿਹੜੀ ਆ ਉਸਨੂੰ ਸੁਣਾ ਰਿਹਾ ਹੈ। ਖੂਹਾਂ ਤੇ ਟਿਚ ਟਿਚ ਹੁੰਦੀ ਹੈ, ਖੇਤਾਂ ਵਿੱਚ ਹਲ ਪਏ ਧੱਸਦੇ ਨੇ, ਧੱਸਦੇ ਮਤਲਬ ਖੁੱਭਦੇ, ਜਦੋਂ ਧੱਸ ਮਤਲਬ ਕੋਈ ਚੀਜ਼ ਜਿਹੜੀ ਆ ਖੇਤਾਂ ਵਿੱਚ ਜਿਵੇਂ ਹਲ ਜਿਹੜੇ ਆ ਪੂਰੇ ਮਿੱਟੀ ਵਿੱਚ ਖੁੱਭ ਜਾਂਦੇ, ਉਹਨਾਂ ਨੂੰ ਕਿਹਾ ਜਾਂਦਾ ਹੈ ਧੱਸਦੇ। ਪੱਤੇ ਸ਼ਾਹ ਵੇਲੇ ਟੁੱਕਦੇ ਨੇ, ਹਾਲੀ ਤੱਕ ਤੱਕ ਕੇ ਹੱਸਦੇ ਨੇ। ਸ਼ਾਹ ਵੇਲੇ ਮਤਲਬ ਸਵੇਰ ਦੇ ਸਮੇਂ ਨੂੰ ਸ਼ਾਹ ਵੇਲਾ ਕਿਹਾ ਗਿਆ ਹੈ। ਇਸ ਵਿੱਚ ਕਵੀ ਨੇ ਕਿਹਾ ਕਿ ਜਦੋਂ ਖੂਹਾਂ ਤੇ ਜਿਹੜੀ ਆ ਟਿੰਡਾਂ ਦੀ ਜਿਹੜੀ ਟਿਚ ਟਿਚ ਭਾਵ ਜਦੋਂ ਉਹਨਾਂ ਦੀ ਆਵਾਜ਼ ਆਉਂਦੀ ਆ ਤੇ ਖੇਤਾਂ ਵਿੱਚ ਜਿਹੜੀ ਹਲ ਵਾ ਉਹ ਖੇਤਾਂ ਵਿੱਚ ਹੌਲੀ ਹੌਲੀ ਖੋਭਦੇ ਜਾਂਦੇ ਤੇ ਖੇਤੀ ਕਰਦੇ ਆ। ਪੱਤੇ ਜਿਹੜੇ ਮੁਟਿਆਰਾਂ ਵਾ ਉਹ ਖੇਤਾਂ ਵਿੱਚ ਕੰਮ ਕਰ ਰਹੇ ਕਾਮੀਆਂ ਲਈ ਪੱਤੇ ਲੈ ਕੇ ਜਾਂਦੀਆਂ ਹਨ ਤੇ ਜਿਹੜੇ ਹਾਲੀ ਆ ਉਹਨਾਂ ਨੂੰ ਵੇਖ ਕੇ, ਪੱਤੇ ਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਅਜੀਬ ਖੁਸ਼ੀ ਜਿਹੜੀ ਆ ਪੈਦਾ ਹੁੰਦੀ ਆ। ਤੇਰੀ ਮਾਖਿਓ ਮਿੱਠੀ ਬੋਲੀ ਦੀ ਸਿਫਤ ਕਰਦਿਆਂ ਜੀ ਨਾ ਰੱਜਦਾ ਹੈ, ਉਰਦੂ ਹਿੰਦੀ ਦੀਆਂ ਸਾਜ਼ਾਂ ਵਿੱਚ ਸੁਰਤਾਲ ਤੇਰਾ ਹੀ ਵੱਜਦਾ ਹੈ। ਇਹਨਾਂ ਲਾਈਨਾਂ ਵਿੱਚ ਧਨੀ ਰਾਮ ਚਾਤਰਿਕ ਨੇ ਕੀ ਕਿਹਾ ਕਿ ਤੇਰੀ ਮਾਖਿਓ ਮਿੱਠੀ, ਮਾਖਿਓ ਮਤਲਬ ਸ਼ਹਿਦ ਨਾਲੋਂ ਮਿੱਠੀ ਬੋਲੀ ਦੀ ਜਿਹੜੀ ਸਿਫਤ ਕਰਦਿਆਂ ਉਸਦਾ ਜਿਹੜਾ ਜੀ ਆ ਉਸਦਾ ਜਿਹੜਾ ਦਿਲ ਆ ਉਹ ਰੱਜਦਾ ਨਹੀਂ ਆ, ਉਸਦਾ ਜੀ ਕਰਦਾ ਕਿ ਉਹ ਪੰਜਾਬ ਦੀ ਸਿਫਤ ਕਰਦਾ ਹੀ ਰਹੇ। ਉਰਦੂ ਹਿੰਦੂ ਦੀਆਂ ਸਾਜ਼ਾਂ ਵਿੱਚ, ਉਰਦੂ ਤੇ ਹਿੰਦੂ ਹਿੰਦੀ ਦੀਆਂ ਜਿਹੜੀਆਂ ਬੋਲੀਆਂ ਵਾ ਉਹਦੇ ਵਿੱਚ ਸਿਰਫ ਤੇਰਾ ਹੀ ਸੁਰਤਾਲ ਜਿਹੜਾ ਉਹ ਵੱਜਦਾ ਪਿਆ ਹੈ। ਵਸੇ ਰਸੇ ਘਰ ਬਾਰ ਤੇਰਾ, ਜੀਵੇ ਜਾਗੇ ਪਰਿਵਾਰ ਤੇਰਾ। ਇਹਨਾਂ ਲਾਈਨਾਂ ਵਿੱਚ ਧਨੀ ਰਾਮ ਚਾਤਰਿਕ ਨੇ ਪੰਜਾਬ ਦੀ ਸੁੰਦਰਤਾ ਨੂੰ, ਪੰਜਾਬ ਦੀ ਖੁਸ਼ਹਾਲੀ ਦੀ ਜਾਂ ਉਹਦੀ ਕਾਮਨਾ ਕਰਦਿਆਂ ਹੋਇਆਂ ਦੱਸਿਆ ਹੈ ਕਿ ਤੇਰਾ ਜਿਹੜਾ ਸਾਰਾ ਘਰ ਬਾਰ ਤੇਰਾ ਜਿਹੜਾ ਪਰਿਵਾਰ ਆ ਉਹ ਜਿੰਦਾ ਜਾਗਦਾ ਰਹੇ, ਹਮੇਸ਼ਾ ਵਸਦਾ ਰਸਦਾ ਰਹੇ। ਮੰਦਿਰ ਮਸਜਿਦ ਦਰਬਾਰ ਤੇਰਾ, ਮੀਆਂ ਲਾਲਾ ਸਰਦਾਰ ਤੇਰੇ। ਤੇ ਇਸ ਵਿੱਚ ਜਿੰਨੇ ਵੀ ਮੰਦਿਰ ਆ ਮਸਜਿਦ ਆ ਤੇ ਉਸ ਵਿੱਚ ਰਹਿਣ ਵਾਲੇ ਮੀਆਂ ਲਾਲ ਸਰਦਾਰ ਜਿਹੜੇ ਆ ਉਹ ਹਮੇਸ਼ਾ ਜਿਉਂਦੇ ਰਹਿਣ, ਵਸਦੇ ਰਹਿਣ ਤੇ ਤੇਰੀ ਸੁੰਦਰਤਾ ਹਮੇਸ਼ਾ ਇਵੇਂ ਹੀ ਬਣੀ ਰਹੇ। ਦੁਨੀਆਂ ਸਾਰੀ ਵੀ ਸੋਹਣੀ ਹੈ ਪਰ ਤੇਰਾ ਰੰਗ ਨਿਆਰਾ ਹੈ, ਤੇਰੀ ਮਿੱਟੀ ਦਾ ਕੁੱਲਾ ਵੀ ਸ਼ਾਹੀ ਮਹਿਲਾਂ ਤੋਂ ਪਿਆਰਾ ਹੈ। ਨਿਆਰਾ ਮਤਲਬ ਅਨੋਖਾ, ਜਿਸ ਜਿਹੜਾ ਬਹੁਤ ਜ਼ਿਆਦਾ ਸੁੰਦਰ ਹੋਵੇ ਉਸ ਲਈ ਨਿਆਰਾ ਸ਼ਬਦ ਵਰਤਿਆ ਜਾਂਦਾ ਹੈ। ਕੁੱਲਾ ਸ਼ਬਦ ਇੱਥੇ ਵਰਤਿਆ ਗਿਆ ਜਦੋਂ ਮਿੱਟੀ ਦਾ ਘਰ ਜਿਹੜਾ ਬਣਿਆ ਹੁੰਦਾ ਉਹਨੂੰ ਪੁਰਾਣੇ ਸਮੇਂ ਵਿੱਚ ਕੁੱਲਾ ਕਿਹਾ ਜਾਂਦਾ ਸੀ। ਕਹਿੰਦੇ ਦੁਨੀਆਂ ਭਾਵੇਂ ਹੋਰ ਵੀ ਬਹੁਤ ਸੋਹਣੀ ਵਸਦੀ ਆ ਪਰ ਜਿਹੜਾ ਤੇਰਾ ਨਜ਼ਾਰਾ ਵਾ ਉਹ ਅਨੋਖਾ ਹੀ ਹੈ ਤੇ ਤੇਰੀ ਮਿੱਟੀ ਦੇ ਬਣੇ ਹੋਏ
ਜਿਹੜੇ ਘਰ ਵਾ ਉਹ ਮੈਨੂੰ ਸ਼ਾਹੀ ਮਹੱਲਾ ਨਾਲੋਂ ਕਿਤੇ ਜ਼ਿਆਦਾ ਚੰਗੇ ਲੱਗਦੇ ਹਨ। ਤੇਰੇ ਜਰੇ ਜਰੇ ਅੰਦਰ ਅਪਣੱਤ ਜਿਹੀ ਕੋਈ ਵੱਸਦੀ ਹੈ, ਤੇਰੀ ਗੋਦੀ ਵਿੱਚ ਬਹਿੰਦਿਆਂ ਹੀ ਦੁਨੀਆ ਦੀ ਚਿੰਤਾ ਨੱਸਦੀ ਹੈ। ਜਰੇ ਜਰੇ ਮਤਲਬ ਕਣ ਕਣ ਵਿੱਚ, ਅਪਣੱਤ ਮਤਲਬ ਆਪਣੇਪਨ ਦੀ ਭਾਵਨਾ। ਇਹਦੇ ਵਿੱਚ ਕੀ ਕਿਹਾ ਕਵੀ ਨੇ ਕਿ ਤੇਰੇ ਕਣ ਕਣ ਵਿੱਚ ਜਿਹੜਾ ਮੈਨੂੰ ਆਪਣੇਪਨ ਦੀ ਭਾਵਨਾ ਦਿਸਦੀ ਆ, ਆਪਣਾਪਨ ਨਜ਼ਰ ਆਉਂਦਾ ਹੈ, ਤੇ ਤੇਰੀ ਗੋਦੀ ਦੇ ਵਿੱਚ ਬਹਿੰਦਿਆਂ ਦੁਨੀਆ ਦੀਆਂ ਸਾਰੀਆਂ ਹੀ ਚਿੰਤਾਵਾਂ, ਸਾਰੇ ਹੀ ਦੁੱਖ ਜਿਹੜੇ ਆ ਖਤਮ ਹੋ ਜਾਂਦੇ ਹਨ। ਦਰਗਾਹੀ ਸੱਦੇ ਆ ਗਏ ਨੇ, ਸਮਾਨ ਤਿਆਰ ਸਫ਼ਰ ਦਾ ਹੈ, ਪਰ ਤੇਰੇ ਬੂਹਿਓਂ ਹਿੱਲਣ ਨੂੰ ਚਾਤਰਿਕ ਦਾ ਜੀ ਨਹੀਂ ਕਰਦਾ ਹੈ। ਇਹਨਾਂ ਲਾਈਨਾਂ ਵਿੱਚ ਜਿਹੜਾ ਧਨੀ ਰਾਮ ਚਾਤਰਿਕ ਆ ਉਹਨੇ ਦੱਸਿਆ ਹੈ ਕਿ ਜਿਹੜੇ ਦਰਗਾਹੀ ਸੱਦੇ ਭਾਵ ਉਸਨੂੰ ਮੌਤ ਦਾ ਬੁਲਾਵਾ ਮਤਲਬ ਆ ਗਿਆ ਹੈ, ਤੇ ਉਸਨੇ ਆਪਣਾ ਸਾਰਾ ਸਮਾਨ ਜਿਹੜਾ ਉਹ ਤਿਆਰ ਕਰ ਲਿਆ, ਪਰ ਉਸਦਾ ਤੇਰੇ ਬੂਹੇ ਤੋਂ ਤੇਰੇ ਦਰ ਤੋਂ ਜਾਣ ਨੂੰ ਜਿਹੜਾ ਹੈ ਦਿਲ ਨਹੀਂ ਕਰਦਾ, ਕਿ ਉਹ ਤੇਰੀ ਸੁੰਦਰਤਾ ਨੂੰ ਹਮੇਸ਼ਾ ਇਸੇ ਤਰ੍ਹਾਂ ਹੀ ਮਾਨਣਾ ਚਾਹੁੰਦਾ ਹੈ। ਓਕੇ, ਥੈਂਕ ਯੂ।